अस्सलाम वालेकुम व्यूअर्स, उम्मीद करता हूँ जी सब दोस्त खैरियत से होंगे। मैं हूँ जुनैर अशरफ और ये जी प्रेग्नेंट गोट है अभी और तैयार है डिलीवरी के लिए। तकरीबन 2 घंटा या 2 घंटे लेगी और डिलीवर कर देगी, तो इसका शौक करवाएंगे आपको। माशाल्लाह ये देख सकते हैं लोकेशन एड्रेस क्या सीन है, कैसी चीज़ है, माशाल्लाह बेहतरीन है जी। ओके, आपको देख के इंशाल्लाह मज़ा आएगा जी। तो चलें जी वीडियो शुरू करते हैं जी। सर सर ये पिंड कड़ा रख चलो दे केड़ा पिंड है जी? अलिफ 39। ते पहले दसो बकरी केड़ी नस्ल दी अपने को? बीताल है जी, कक्की वाली बकरी है। नागरी बीताल है जी, नागरी बीताल सही हो गया। नुमाइशी है? हां जी सर। इस तो पहले भी किते इन ला के आए जी? हां जी लाया। सही हो गया। उन्हें तैयार है? तैयार है जी। कितना का टाइम लगेगी? वत वत 8 दिन लग जाएगी। अच्छा जी 8 दिन ले जाएगी। सही हो गया जी माशाल्लाह। ये देख लें ਇਹ ਹੁਣ ਇਹਦੇ ਬਿਲਕੁਲ ਨਾਰਮਲ ਥਾਨ ਨੇ ਜਿਹੜੇ ਖੁਦ ਬਖੁਦ ਤਿਆਰ ਹੋ ਰਹੇ ਨੇ ਮਾਸ਼ਾਅੱਲਾ। ਨਹੀਂ ਥੱਲੇ ਕਰ ਲਓ, ਮਿੱਟੀ ਨਾ ਲੱਗੇ, ਥੱਲੇ ਕਰ ਲਓ ਮਾਸ਼ਾਅੱਲਾ ਬਿਹਤਰੀਨ ਹੈ। ਅੱਛਾ ਸਰ ਇਸ ਦਫਾ ਅਗਰ ਤੁਸੀਂ ਲਾਸਟ ਟਾਈਮ ਯੂਜ਼ ਕੀਤੀ ਹੈ, ਕਿੰਨਾ ਦੁੱਧ ਇਹਨਾਂ ਨਿਕਾਲਿਆ ਸੀ ਜਦੋਂ ਪਹਿਲੇ ਚੋਏ? 22 ਕਿਲੋ ਚੋਇਆ ਜੀ। 22 ਕਿਲੋ ਮਾਸ਼ਾਅੱਲਾ ਮਾਸ਼ਾਅੱਲਾ ਜੀ, ਬਿਹਤਰੀਨ ਚੀਜ਼ ਹੈ ਜੀ। ਹੁਣ ਜੀ ਜੀ ਮਮਨੀ ਸਾਹਿਬ, ਇਹ ਤੁਸੀਂ ਆਪਣਾ ਸੈਲਫ ਚੇ ਵੀ ਕਰ ਸਕਦੇ ਬੱਕਰੀ ਸ਼ੌਂਕ ਨਾਲ ਲਵੇ ਤਾਂ ਕਰ ਲਵਾਂ ਜੀ, ਕੋਈ ਸ਼ੌਂਕ ਨਾ ਪੁੱਛ ਕੇ ਤੇ ਨਹੀਂ ਲਿਆਜ਼ਾ ਨਹੀਂ। ਹਾਂਜੀ ਇਹ ਪਾਲਾ ਤਾਂ ਬਾਲੀ ਸਰ, ਇਹ ਦੇਖੇ ਨਰਮ ਨਾ ਚੈੱਕ ਕਰ। ਮਾਸ਼ਾਅੱਲਾ ਜੀ ਬਿਲਕੁਲ ਲੂਜ਼ ਐਂਡ ਨਰਮ ਹੈ। ਇਹ ਦੇਖ ਲੈ ਸਰ, ਇਹ ਸਾਰਾ ਬੋਲਾ ਉਤਾਰਿਆ ਨੇ? ਹਾਂਜੀ ਬੋਲਾ। ਮਾਸ਼ਾਅੱਲਾ ਦੂਸਰਾ ਥਾਨ ਵੀ ਸਾਫ ਕਲੀਅਰ? ਹਾਂਜੀ ਸਾਫ ਹੈ ਮਾਸ਼ਾਅੱਲਾ ਬਿਹਤਰੀਨ। ਇਸ ਵਿੱਚ ਹਲਕੀ ਸੀ ਸਵੈਲਿੰਗ ਆਪਕੋ ਨਜ਼ਰ ਆ ਸਕਤੀ ਹੈ, ਇਹ ਚੀਜ਼ ਹੈ ਮਾਸ਼ਾਅੱਲਾ। ਔਰ ਫੇਸ ਇਸਕਾ ਮੈਂ ਆਪਕੋ ਚੈੱਕ ਕਰਵਾ ਦਿੱਤਾ ਹੂੰ, ਇਹ ਦੇਖ ਲੈ। ਬਾਕੀ ਆਪਾਂ ਜੀ ਅਭੀ ਖੁਦ ਇਸਕੋ ਦੇਖੇਂਗੇ। ਨਹੀਂ ਕੋਈ ਚੀਜ਼ ਨਹੀਂ, ਬਸ ਮਿਹਰਬਾਨੀ, ਸ਼ੁਕਰੀਆ, ਅੱਲਾਹ ਪਾਕ ਤੰਦਰੁਸਤੀ ਦੇ। ਮਾਸ਼ਾਅੱਲਾ ਕੈਸੀ ਚੀਜ਼ ਹੈ ਜੀ? ਮਾਸ਼ਾਅੱਲਾ ਜੀ ਮੈਂ ਅੱਲਾਹ ਪਾਕ ਤੰਦਰੁਸਤੀ। ਅਗਰ ਇਹਨੂੰ ਤੇ ਨੂਰ ਸਾਈ ਵਾਲੀ ਬੱਕਰੀ ਨੂੰ ਵੈਸੇ ਮਤਲਬ ਕਿ ਕੰਪੇਅਰ ਕਰੀਏ, ਕਿਹੜੀ ਕਿਹੜੀ ਚੀਜ਼ ਇਹਨਾਂ ਦੀ ਅਲੱਗ ਹੈ? ਦੇਖੋ ਜੀ ਉਹ ਬੱਕਰੀ ਹੋਰ ਛੋਟੀ ਸੀਗੀ। ਸਹੀ ਹੈ। ਇਹ ਬੱਕਰੀ ਦਾ ਕੱਦ ਬਹੁਤ ਉੱਚਾ ਮਾਸ਼ਾਅੱਲਾ ਜੀ। ਉਹ ਬੱਕਰੀ ਐਡੀ ਸੀ, ਇਹਦਾ ਲਿਬਾਸ ਉਹਦੇ ਨਾਲੋਂ ਵੀ ਚੰਗਾ, ਉਹਦੇ ਨਾਲੋਂ ਵੀ ਅੱਛੀ ਹੈ। ਇਹ ਜੋ ਉਸ ਬੱਕਰੇ ਦੀ ਹੈ ਜੀ, ਕਿਹੜਾ ਬੱਕਰਾ ਚੋਰੀ ਹੋਇਆ ਜੀ? ਅੱਛਾ ਰਾਣੇ ਸ਼ਹਿਬਾਜ਼ ਵਾਲਾ ਜੀ, ਇੱਥੋਂ ਗਿਆ ਜੀ ਅਗਾ ਰਾਣੇ ਸ਼ਹਿਬਾਜ਼ ਦਾ ਜੀ ਮਸ਼ਹੂਰ ਨਾਂ ਹੋ ਗਿਆ ਜੀ, ਲੇਕਿਨ ਉਹ ਘਰ ਦਾ ਸਾਡਾ। ਸਹੀ ਹੈ ਸਰ, ਉਹ ਤੁਹਾਡੇ ਘਰ ਦਾ ਬੱਕਰਾ ਸਰ ਜੀ। ਇਹ ਉਹਦੀ ਧੀ ਹੈ? ਇਹ ਉਹਦੀ ਧੀ ਹੈ ਜੀ, ਦੋ ਤੋਂ ਬੋਲੋ। ਸਹੀ ਹੈ ਜੀ। ਅੱਛਾ ਬਾਜੀ ਅਗਰ ਹਲਕੀ ਜੀ ਸਵੈਲਿੰਗ ਆ ਜਾਂਦੀ ਬੱਕਰੀ ਨੂੰ, ਕੀ ਟ੍ਰੀਟਮੈਂਟ ਕਰਨਗੇ ਇਹਦਾ? ਇਹਦਾ ਹਾਂਜੀ ਇਹਦਾ ਸਾਰਾ ਕੁਝ ਮਾਸ਼ਾਅੱਲਾ। ਨਹੀਂ ਕੋਈ ਦੇਸੀ ਟ੍ਰੀਟਮੈਂਟ ਇਲਾਜ ਕੋਈ ਹੋ ਹੀ ਜਾਂਦਾ ਨਾ ਬੱਕਰੀ ਸਰਦੀਆਂ ਦਾ ਮੌਸਮ? ਕਾਲੀ ਮਿਰਚ ਬੁਰਸ਼ ਕੀ ਦਿੱਤਾ ਜੇ ਤੁਸੀਂ ਮੰਨਿਆ? ਦੇਸੀ ਮਿਰਚਾਂ ਬਾ ਕੇ ਮੈਂ ਤਾਂ ਅੱਗੇ ਦਿੰਦਾ ਸੀ। ਠੀਕ ਹੈ ਸਹੀ ਹੈ, ਜਿਹੜੀਆਂ ਦੇਸੀ ਹੁੰਦੀਆਂ ਲਾਲ ਲਾਲ ਡੰਡੀ ਵਾਲੀਆਂ, ਤੇ ਅੱਗੇ ਕੋਈ ਨਹੀਂ ਸੀ ਗੱਲ, ਇਸ ਪਿੱਛੇ ਨੂੰ ਥੋੜਾ ਕੰਮ ਕਰਨਾ। ਕੋਈ ਨਹੀਂ ਅੱਲਾਹ ਕਰੇ, ਅੱਲਾਹ ਕਰੇ। ਬਾਕੀ ਇਹ ਮਾਸ਼ਾਅੱਲਾ ਕੋਈ ਤੁਹਾਡਾ ਕੀ ਨਾਮ ਹੈ ਮਮ ਸਾਹਿਬ? ਹਾਂਜੀ ਕੋਈ ਬੱਚਾ ਬੁੱਚਾ ਵੀ ਜਿਹਨੇ ਕਿ ਬੰਦੇ ਨੂੰ ਸ਼ੌਂਕ ਨਾਲ ਕੋਈ ਲਵੇ ਪੱਠ ਪੁੱਠ ਨੂੰ ਦੇ ਸਕਦੇ? ਦੇ ਸਕਦੇ ਜੀ। ਸਹੀ ਹੋ ਗਿਆ ਜੀ ਮਾਸ਼ਾਅੱਲਾ। ਕੋਈ ਗੱਲ ਹੈਗਾ ਸਾਡੇ ਤੋਂ ਅਗਾ ਸ਼ੌਕ ਵਧਿਆ ਤਾਂ ਕਿਸੇ ਕਰਨਾ ਜੀ, ਬਿਲਕੁਲ ਕਰਵਾਉਣਾ ਚਾਹੀਦਾ। ਅਸੀਂ ਆਖੇ ਨੇ ਇਹ ਵੀ ਰੱਖ ਲਵੀ, ਇਹ ਵੀ ਰੱਖ ਲਵੀ, ਚੰਗੇ ਚੰਗੇ ਕਾਰਜ ਰੱਖੀ ਜੇ ਤਾਂ ਅਗੂ ਕਿਸੇ ਸ਼ੌਕ ਕੀ ਕਰਨਾ ਜੀ। ਬਿਲਕੁਲ ਇਦਾਂ ਹੀ ਸਰ। ਹਾਂਜੀ ਬਿਹਤਰੀਨ ਹੈ ਜੀ ਮਾਸ਼ਾਅੱਲਾ। ਔਰ ਸਾਰੇ ਇੰਥਲੇ ਇਸ ਵਕਤ ਬੋਲਾ ਹੈ, ਬਿਲਕੁਲ ਲੂਜ਼ ਬੱਕਰੀ ਹੈ, ਕੋਈ ਇਸ ਵਿੱਚ ਉਹ ਨਹੀਂ ਹੈ ਕਿ ਨਮਾਇਸ਼ ਕੇ ਲਈ ਤਿਆਰ ਹੋ ਰਹੀ ਹੈ। ਹਾਂਜੀ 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 ਹਾਂਜੀ, ਨਿਕਾਲਿਆ ਵੀ ਅੱਧੀ ਚੋਤੀ ਹੈ, ਸਾਰਾ ਇਹਦਾ ਆਪਣਾ ਜ਼ਾਤੀ ਦੁੱਧ ਹੈ ਮਾਸ਼ਾਅੱਲਾ। ਇੱਕ ਦਿਨ ਦੇ ਕਿੰਨੇ ਕੁ ਦੁੱਧ ਦੀ ਮਾਲਕ ਹੈ ਬਈ? ਇੱਕ ਦਿਨ ਦਾ 4-4.5 ਕਿਲੋ ਦੁੱਧ ਹੈ। 4.5-5 ਕੇਜੀ ਤੱਕ ਹੋਗਾ ਜੀ। ਕਿੰਨੇ ਸੂਏ ਆ ਇਹ ਜੀ? ਹੁਣ ਦੂਸਰਾ ਸੂਆ ਸੂ ਰਹੀ ਹੈ, ਸੈਕੰਡ ਟਾਈਮਰ ਹੈ ਜੀ ਅਭੀ ਮਾਸ਼ਾਅੱਲਾ, ਬਿਹਤਰੀਨ ਹੈ ਜੀ। ਕੋਈ ਲਿਆਜ਼ਾ ਤਿਆਰੀ ਤੁਰੀ ਨਹੀਂ ਫੜੀ, ਕੋਈ ਕੁਛ ਆਪ ਹੀ ਜੋ ਕੁਛ ਹੈ ਨਾਰਮਲ ਹੈ। ਅੱਖਾਂ ਦੇ ਸਾਹਮਣੇ ਜੀ ਆ ਵੇਖਣ। ਹਾਂਜੀ ਆ ਵੇਖ, ਆ ਜਿਵੇਂ ਜ਼ਗਾਲ ਪਿਆਂਦਾ ਕਿਸੇ ਚੀਜ਼ ਦੇ, ਕੋਈ ਪਾਣੀ ਨਹੀਂ ਮਾਰਿਆ, ਕੋਈ ਕੁਛ, ਬਿਲਕੁਲ ਈਜ਼ੀ ਹੈ, ਬਸ ਆਪਦੇ ਆਪ ਚ ਹੀ ਖੜੀ ਹੈ ਮਾਸ਼ਾਅੱਲਾ ਜੀ, ਸੋਹਣੀ ਚੀਜ਼। ਅੱਛਾ ਇਹ ਕ੍ਰੋਸ ਬਾਈ ਕਿਹੜੇ ਬੱਕਰੇ ਕੋਲੋਂ ਇਸ ਦਫਾ? ਇਹ ਜੀ ਕ੍ਰਾਸ ਹੋਈ ਹੈ ਜੀ, ਕਾਲੇ ਬੱਕਰੇ ਵੱਡੇ ਜਿਹੜਾ 45 ਇੰਚ ਕੱਦ ਦਾ। ਹਾਂਜੀ 45 ਉੱਚਾ ਜੀ। ਸਹੀ ਹੈ। ਹਾਂਜੀ
ਸਹੀ ਹੈ ਜੀ ਇਹ ਹੁੰਦੀ ਕ੍ਰੋਸ ਹੈ ਮਾਸ਼ਾਅੱਲਾ ਬਿਹਤਰੀਨ ਬਸ ਬਸ ਕਰ ਅੱਛਾ ਸਰ ਇਹ ਸਾਰਾ ਦੁੱਧ ਕਿਉਂ ਨਹੀਂ ਨਿਕਾਲ ਸਕਦੇ ਤੁਸੀਂ ਅਜੇ ਰੁਕ ਜਾਓ ਤਸਵੀਰ ਆਪਾਂ ਇੱਕ ਲੈਣੀ ਸਾਰਾ ਦੁੱਧ ਕਿਉਂ ਨਹੀਂ ਨਿਕਾਲੋਗੇ ਇਹ ਸਾਰਾ ਮੋੜਨ ਬੱਚਿਆਂ ਨੂੰ ਪੀਸਾਂ ਸਾਰਾ ਕੱਲ ਵੀ ਨਾ ਬੱਚਿਆਂ ਨੇ ਪੀਣਾ ਤਾਂ ਮੁੜ ਕੇ ਨਾ ਵਾਦਾ ਹੁੰਦਾ ਸਹੀ ਅੱਜ ਕੱਲ ਵਾਹ ਪਾ ਜਾਂਦੇ ਆ ਹਾਂਜੀ ਮਤਲਬ ਅਗਰ ਖਲ ਥਾਣੇ ਨਾ ਖਾਲੀ ਹੋ ਜਾਣ ਨਾ ਮੁੜ ਵਾਦਾ ਹੁੰਦਾ ਡਰ ਸੋਦੇ ਚ ਡਾਲ ਜਾਂਦੀ ਹਾਂਜੀ ਸਹੀ ਹੋ ਗਿਆ ਤਾਂ ਗੱਲ ਉਹਦੀ ਚੋਈ ਉਹ ਐਸੇ ਬੱਕਰੀ ਵੀ ਸਕੂਨ ਚ ਕੋਈ ਰੋਲਾ ਨਹੀਂ ਸਹੀ ਹੈ ਸਰ ਹਾਂਜੀ ਮਾਸ਼ਾਅੱਲਾ ਜੀ ये देख ले माशाल्लाह अच्छा इन सर की डाल रहे हो स्पेशल कोई खुराक इन दी है हां जी की डाल रहे हो कनक दे दाने डाल रहे हैं सही है हां जी अच्छा मकई दे दाने हम डाल सकने कि नहीं नहीं मक्की दे दाने नहीं डाल सकते वजह सर ओ जी इन दे नवा पा जी ओ बाद होंदी है जी बकरी बाद बड़ी करदी है जी सही है हां जी इनु फिर तुसी लांगी डाल रहे हो लांगी डालने हां जी सूखे पत्ते बरसेम पेने हां जी हां जी ये वो चीज है हां जी सही हो गया जी माशाल्लाह बाकी जी आपके सामने है भाई आउट क्लास शौक है ये देख लें पीछे से सर एक बार तस्वीर लानी बस पीछे से खवाना आपको चेक करवा देता हूँ ये देख लें माशाल्लाह बहुत अच्छा सर माशाल्लाह बेहतरीन है तस्वीर आप उधर सूरज वालों करके लानी इतनी सही है कर लेने नहीं तो इतने आराम ना ठीक हो गया बाकी जी वीडियो एंड करते हैं मिलते हैं इंशाल्लाह कल वाली वीडियो में तब तक के लिए अल्लाह हाफिज चलो जी।